बहुत जालम वाकया है मौड़ मंडी दे विच होया है जिहड़ा इंसानियत इस नूं ठीक नहीं समझदी ना असी इस नूं जज़्ब कर सकते हैं। जदों ये वाकया होया साडी सीनियर लीडरशिप एकदम इत्थे मौके ते पहुंची। मेरे सज्जे पासे सरदार गुरसेवक सिंह है, उदों बाद परमिंदर सिंह जी बाणिया वाली है, पिछे साढ़े बहुत सत्कारयोग सीनियर जथेदार मस्तान सिंह जी बैठे है, फिर रजिंदर सिंह जी सरपंच, इस इलाके के सारे सिर कट दे जिन्हें भी साडे लीडर है उन्होंने इत्थे आ के अगवाई भी दिती है ते इस चीज की पड़ताल भी की है। हुण मेरे हाथ दे विच आता फोटो हैगी है, ये जालम टेररिस्ट दहशतगर्दियां ने आ छोटे छोटे बच्चे मारते, एक छोटी जी कुड़ी भी मारती है ना, ते आ मेरे हाथ दे विच हैगी है लिस्ट जिहड़े जख्मी हुए है, ये तुहानू दे दांगे। ये सब गुरसेवक सिंह ने ते सारिआं ने मेहनत करके सारा चीज़ कटी है। हुण गल ये है कि ये जिहड़ा ब्लास्ट होया है ये जिहड़े पिछले इलेक्शन सीगे जिहदे विच इत्थे जस्सी साहब MLA दी सीट ते खड़े सीगे, वह हैगे आ कोड़म डेरे सरसे वाले दे, ते सरसे वाले दे लड़के ने ते उहदे सहुरे ने जस्सी साहब ने यह साजिश घटी कि जे असी इत्थे बंब चला दिए ता फैसला साढ़े हक दे विच हो जूगा इलेक्शन दा, ते जिहड़ी इत्थे मीटिंग कीती उहदी SDM तों जां सरकार तों परमिशन भी नहीं लई कि असी इत्थे मीटिंग करिए, ते इन्हां दा हत्थ हुण सारी तफ्तीश हो चुकी है, ते 164 CRPC दे बयान भी कलमबंद कीते गए है चार बंदियां दे, ते दूसरी लिस्ट भी बन गई है कि केड़े केड़े इहदे विच शरीक हैगे इस जुल्म दे विच। जदों भी इहो जिहा मौका हुंदा है मैनूं अपनी जबान नहीं रोकणी, इस जुल्म दे विच जबान नहीं रोकणी चाहीदी, ते मैं कहना चाहुंदा है कि इंडिया दी सरकार ते पंजाब दी सरकार उदों ही सिखां नूं फड के उहनां दे चित्तर कुट दिंदी है। ते गल होई है इह जस्सी साहब दी, ते सारी जिहड़ी साजिश है इह सरसे डेरे ते वर्कशॉप दे विच बनी। जिहड़ी कार इत्थे इस्तेमाल होई उहदा रंग लाल सीगा, पर सरसे दे डेरे दे विच उहदा रंग तब्दील कीता गया चिट्टा रंग, ते जदों तफ्तीशियां ने इत्थे आ के एग्जामिन किया ते उन्होंने देखिया कि जदों उहदे गलीचे कढ़े सारा कुछ उहदा रंग तां लाल सीगा, ते उह जिहड़े पेंटर ऐ वर्कशॉप वाले इलैक्ट्रिशियनस जिन्हां ने फिटिंग कीती है बंब दी सारा कुछ है तब्दील किया रंग, उह तां सारे मन गए है ते उह कलमबंद होए है। हुण गल ये है कि ये होया सीगा जदों बादल ते BJP दी सरकार इत्थे राज कर रही सीगी, क्यों करके डेरे सरसे दी वोट बादल साहब नूं चाहीदी सी, BJP नूं चाहीदी सी, इस करके जिहड़ा सरसे साध ने महाराज दसवें पातशाह दी नकल कीती सी उहदे उत्ते केस दर्ज सीगा उह भी कैंसल करता सी, ते जिहड़ा जज उस केस की सुनवाई कर रहा सी उसने भी उस जजी तो हटा के होर किते ले गए सीगे। इहदा मतलब है कि जिहड़े जज जुडिशरी है BJP है कांग्रेस है ते सरसे वाले है ये सारे एक होए पए है, सारी एडमिनिस्ट्रेशन इन्होंने अपने आप नूं खिंच ली है और ये सारा कलमबंद हो गया। हुण गल की है जे बादल साहब अगे नहीं सी वधदे, सुखबीर सिंह नहीं सी वधदा, बादल दली अगे नहीं सी वधदे, वो इहदी वोट लैणा चाहुंदे सीगे,
ਹੁਣ ਪੋਜੀਸ਼ਨ ਇਹ ਹੈ ਕਿ ਇਹ ਡੇਰੇ ਵਾਲਿਆਂ ਨੇ ਰਾਹੁਲ ਗਾਂਧੀ ਕੋਲ ਜਾ ਕੇ ਕਿਹਾ ਕਿ ਹੁਣ 2019 ਦੇ ਜਿਹੜੇ ਇਲੈਕਸ਼ਨ ਪਾਰਲੀਮੈਂਟ ਦੇ ਆ ਰਹੇ ਆ ਉਹਦੇ ਵਿੱਚ ਅਸੀਂ ਤੁਹਾਨੂੰ ਰਾਜਸਥਾਨ ਹਰਿਆਣਾ ਪੰਜਾਬ ਹਿਮਾਚਲ ਚੰਡੀਗੜ੍ਹ ਦੀਆਂ ਦੱਬ ਕੇ ਵੋਟਾਂ ਪਾਉਂਗੇ ਜੇ ਸਰਸਾ ਸਾਹਿਬ ਦਾ ਫੋਰਮ ਜੱਸੀ ਸਾਹਿਬ ਅਤੇ ਉਹਨਾਂ ਦਾ ਮੁੰਡਾ ਜਿਹੜਾ ਜਵਾਈ ਵੀ ਹੈ ਜੱਸੀ ਸਾਹਿਬ ਦਾ ਇਸ ਦੀ ਗ੍ਰਿਫਤਾਰੀ ਨਾ ਹੋਵੇ। ਹੁਣ ਦੱਸੋ ਕਿ ਇਹ ਸਿੱਖ ਜਾਣਗੇ ਕਿੱਥੇ ਕਿ ਇਹ ਜ਼ੁਲਮ ਤਾਂ ਕਰਦੀ ਹੈ ਹੋਰ ਕੋਈ ਏਜੰਸੀ ਜਿਵੇਂ ਸਰਸੇ ਵਾਲੇ ਕਰਦੇ ਆ ਅਤੇ ਚਿੱਤੜ ਕੁੱਟੇ ਜਾਂਦੇ ਆ ਸਿੱਖਾਂ ਦੇ। ਸਾਡਾ ਰਖਵਾਲਾ ਕੀ ਹੈ, ਸਾਡਾ ਇੰਡੀਆ ਦੇ ਵਿੱਚ ਹਿੱਸਾ ਕੀ ਹੈ ਸਿੱਖਾਂ ਦਾ ਕਿ ਟੈਰਰਿਜ਼ਮ ਹੋਰ ਕਰੇ ਅਤੇ ਚਿੱਤੜ ਕੁੱਟ ਤੋਂ ਪਹਿਲਾਂ ਇਹ ਸਿੱਖਾਂ ਦੇ ਜਿਹੜੇ ਅੰਮ੍ਰਿਤਧਾਰੀ ਹੈਗੇ ਆ। ਮੇਰਾ ਮਤਲਬ ਜਦੋਂ ਸਾਨੂੰ ਇੰਡੀਆ ਨੇ ਨਿਸ਼ਾਨਾ ਹੀ ਬਣਾ ਲਿਆ ਕਿ ਜਿੱਥੇ ਵੀ ਕੁਛ ਹੋਊਗਾ ਪਟਾਕਾ ਵੱਜੂਗਾ ਉੱਥੇ ਤੁਸੀਂ ਪਹੁੰਚ ਜਾਓਗੇ। ਇਸੇ ਤਰ੍ਹਾਂ ਜਿਹੜਾ ਬਲਗਾੜੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ ਉਹ ਵੀ ਕੇਸ ਪੁਲਿਸ ਨੇ ਭਾਲ ਲਿਆ ਹੈਗਾ ਅਤੇ ਉਹਦੇ ਵੀ ਮੁਲਜ਼ਮ ਕਲਮਬੰਦ ਕਰ ਲਏ ਹੈ, ਸਾਰਾ ਕੁਛ ਹੈ। ਉਹਦੇ ਵਿੱਚ ਵੀ ਸਰਸੇ ਵਾਲਿਆਂ ਨੇ ਉੱਥੇ ਬੇਅਦਬੀ ਕੀਤੀ ਹੈ ਮਹਾਰਾਜ ਸੱਚੇ ਪਾਤਸ਼ਾਹ ਦੀ, ਅਤੇ ਜਿਹੜਾ ਪੁਲਿਸ ਨੇ ਐਕਸ਼ਨ ਕੀਤਾ, ਦੋ ਸਿੱਖ ਨੌਜਵਾਨ ਮਾਰਤੇ ਕੀਤਾ ਸਰਸੇ ਵਾਲਿਆਂ ਨੇ, ਪਰ ਮਾਰਤੇ ਸਿੱਖ। ਮੇਰਾ ਮਤਲਬ ਇਹ ਅਸੀਂ ਕਿਸੇ ਦਾ ਕੀਤਾ ਹੋਇਆ ਜ਼ੁਲਮ ਸਾਡੇ ਉੱਤੇ ਪਾਇਆ ਹੋਇਆ ਇਹ ਕਿੰਨਾ ਚਿਰ ਅਸੀਂ ਝੱਲੀ ਜਾਵਾਂਗੇ। ਜਦੋਂ 1947 ਦੇ ਵਿੱਚ ਇਹ ਕਹਿੰਦੇ ਆ ਇੰਡੀਆ ਨੂੰ ਆਜ਼ਾਦੀ ਮਿਲੀ ਹੈ, ਉਦੋਂ ਵੱਲਭ ਭਾਈ ਪਟੇਲ ਜਿਹੜਾ ਇਹ ਅੱਜ ਬਹੁਤ ਪਿਆਰਾ ਬੰਦਾ ਹੈ ਬੀਜੇਪੀ RSS ਦਾ, ਉਹਨੇ ਬਤੌਰ ਉਸ ਵੇਲੇ ਗ੍ਰਹਿ ਦਾ ਵਜ਼ੀਰ ਸੀ ਸੈਂਟਰ ਦਾ, ਉਹਨੇ ਆਰਡਰ ਪਾਸ ਕਰਤਾ ਕਿ ਇਹ ਸਿੱਖ ਮੁਜਰਮ ਕੌਮ ਹੈ, ਜਰੈਮ ਪੇਸ਼ਾ ਕੌਮ ਹੈ। ਹੁਣ ਮੇਰਾ ਮਤਲਬ ਉਦੋਂ ਦਾ ਸਾਡੇ ਉੱਤੇ ਇਸ ਤਰ੍ਹਾਂ, ਅਤੇ ਮੈਂ ਗਲਤ ਨਹੀਂ ਹੈ। ਹੁਣ ਦੇਖੋ ਉੱਥੇ ਤਾਂ ਬੇਅਦਬੀ ਦੇ ਕੇਸ ਦੇ ਵਿੱਚ ਤਾਂ ਦੋ ਸਿੱਖ ਗੋਲੀ ਲੜ ਮਾਰਤੇ ਕਿ ਇਹ ਮੁਜਰਮ ਨੇ। ਇੱਥੇ ਸਾਡੇ ਸਿੱਖਾਂ ਦੇ ਅੰਮ੍ਰਿਤਧਾਰੀਆਂ ਦੇ ਦੱਸ ਦੇਣਗੇ ਕਿਹੜੇ ਕਿਹੜੇ ਅੰਮ੍ਰਿਤਧਾਰੀਆਂ ਦੇ ਚਿੱਤੜ ਕੁੱਟੇ ਆ। ਹੁਣ ਮੈਨੂੰ ਸ਼ਰਮ ਨਹੀਂ ਆਉਂਦੀ, ਮੈਨੂੰ ਕਹਿਣਾ ਨਹੀਂ ਚਾਹੀਦਾ ਚਿੱਤੜ ਚੁੱਤੜ ਦਾ, ਪਰ ਮੇਰਾ ਮਤਲਬ ਅਸੀਂ ਕਰੀਏ ਕਿ ਕਿੱਥੇ ਜਾਈਏ। ਜੇ ਇੰਡੀਆ ਹਮੇਸ਼ਾ ਸਾਨੂੰ ਉਲਟ ਸਮਝਦਾ, ਜੇ ਸਾਡਾ ਚੰਗਾ ਪ੍ਰਾਈਮ ਮਿਨਿਸਟਰ ਕੈਨੇਡਾ ਦਾ ਆਉਂਦਾ, ਉੱਥੇ ਵੀ ਇਹਨਾਂ ਨੇ ਬੇਇੱਜ਼ਤੀ ਕੀਤੀ, ਇੰਡੀਆ ਨੇ ਕੀਤੀ, ਮੋਦੀ ਨੇ ਕੀਤੀ, ਇੰਡੀਆ ਦੇ ਚੀਫ ਮਿਨਿਸਟਰ ਅਮਰਿੰਦਰ ਸਿੰਘ ਨੇ ਕੀਤੀ ਕਿ ਇਹ ਸਿੱਖਾਂ ਦਾ ਪੱਖ ਉੱਥੇ ਲੈਂਦਾ ਕੈਨੇਡਾ ਦੇ ਵਿੱਚ। ਮੇਰਾ ਮਤਲਬ ਕਹਿਦਾ ਕਿ ਕੋਈ ਤਾਂ ਇਨਸਾਫ ਹੋਣਾ ਚਾਹੀਦਾ। ਹੁਣ ਅਸੀਂ ਇਹ ਸਾਰੀਆਂ ਚੀਜ਼ਾਂ ਪ੍ਰਗਟ ਕਰਾਂਗੇ ਕਿ ਇਹ ਕੇਸ ਦੋਨੋਂ ਹੱਲ ਹੋਏ ਹੋਏ ਹੈ, ਔਰ ਇਹ ਨਾ ਤਾਂ ਕਾਂਗਰਸ, ਨਾ ਬੀਜੇਪੀ, ਨਾ ਬਾਦਲ ਦਲ ਅਤੇ ਨਾ ਆਮ ਆਦਮੀ ਪਾਰਟੀ, ਇਹ ਜਿਹੜੀ ਸੈਂਟਰ ਦੀ ਪੂਛ ਚੱਲਦੀ ਹੈ ਸਾਡੇ ਉੱਤੇ ਰਾਜ ਕਰਨ ਦੇ ਲਈ ਹਿੰਦੁੱਤਵਾ ਹਿੰਦੂ ਰਾਸ਼ਟਰ ਦਾ, ਇਹ ਸਾਰੀਆਂ ਪਾਰਟੀਆਂ ਇਹ ਸਾਡੇ ਖਿਲਾਫ ਜ਼ਹਿਰ ਵਰਗਣ ਖੜੀਆਂ ਹੋ ਗਈਆਂ। ਹੁਣ ਅਸੀਂ ਜਾਈਏ ਕਿੱਥੇ? ਸਿਰਫ ਇੱਕੋ ਇੱਕ ਪਾਰਟੀ ਰਹਿ ਗਈ ਹੈ ਜਿਹੜੀ ਇਸ ਜ਼ੁਲਮ ਨੂੰ ਦਾ ਟਾਕਰਾ ਕਰਦੀ ਹੈ, ਉਹ ਹੈਗੀ ਹੈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਅਤੇ ਪਰਸੋਂ ਸਾਡੀ ਵਿਸਾਖੀ 'ਤੇ ਸਾਰੀਆਂ ਪਾਰਟੀਆਂ ਦੀ ਮੀਟਿੰਗ ਹੈਗੀ ਹੈ, ਸਾਰਿਆਂ ਨੂੰ ਮੈਂ ਸੱਦਾ ਪੱਤਰ ਭੇਜਦਾ ਤੁਹਾਨੂੰ, ਭਰਾਵਾਂ ਨੂੰ, ਸਾਰਿਆਂ ਨੂੰ, ਹਿੰਦੂ ਮੁਸਲਮਾਨ ਸਿੱਖ ਸਾਰਿਆਂ ਨੂੰ, ਕਿ ਉੱਥੇ ਆਓ ਅਤੇ ਉੱਥੇ ਸਾਰਾ ਕੁਛ ਦੇਖੋ। ਹੁਣ ਆਹ ਸਾਡੇ ਕੋਲ ਜਿਹੜੇ ਜ਼ਖਮੀ ਹੋਏ ਹੋਏ ਹੈ ਉਹ ਬੱਚਿਆਂ ਦੀ ਵੀ ਲਿਸਟ ਹੈਗੀ ਹੈ, ਅਤੇ ਆਹ ਜਿਹੜੇ ਇਹ ਸ਼ਹੀਦ ਕਰਦੇ ਆ ਆਹ ਵੀ। ਹੁਣ ਮੇਰਾ ਮਤਲਬ ਕਰੇ ਹੋਰ, ਅਤੇ ਬਾਰਡਰ ਦੇ ਉੱਤੇ ਵੀ ਇਹ ਕਿ ਜੀ ਇਹ ਤਾਂ ਸਮਗਲਰ ਹੈਗੇ ਸਿੱਖ, ਜੇ ਸਮਗਲਰ ਹੈਗੇ ਹੈ ਉਹਨਾਂ ਨੂੰ ਫੜੋ, ਕਾਨੂੰਨ ਕਹਿੰਦਾ ਉਹਨਾਂ ਨੂੰ ਅਦਾਲਤ ਦੇ ਵਿੱਚ ਦਿਓ, ਫੜ ਕੇ ਮਾਰ ਦਿੰਦੇ ਆ। ਬਠਿੰਡੇ ਦੇ ਵਿੱਚ ਦੋ ਉਹ ਕੀ ਕਹਿੰਦੇ ਗੈਂਗਸਟਰ ਕਹਿ ਕੇ ਤੁਹਾਡੇ ਬਠਿੰਡੇ ਦੇ ਵਿੱਚ ਦੋ ਮਾਰਤੇ ਰਾਜਸਥਾਨ ਦੇ ਬਾਰਡਰ ਦੇ ਉੱਤੇ। ਅੱਜ ਉਹ ਰਾਜਸਥਾਨ ਵਾਲੇ ਜਿਹੜੇ ਮਾਰੇ ਹੋਏ ਹੈ ਉਹਨਾਂ ਦੇ ਮਾਮੇ ਨੇ ਕਿਹਾ ਕਿ ਮੈਂ ਪੂਰਾ ਸਬੂਤ ਲੈ ਰਿਹਾ ਅਤੇ ਫਿਰ ਮੈਂ ਜੋਧਪੁਰ ਦੀ ਹਾਈਕੋਰਟ ਦੇ ਵਿੱਚ ਮੁਕੱਦਮਾ ਕਰੂੰਗਾ, ਜਿਹਦੀ ਸਾਡੀ ਪਾਰਟੀ ਪੂਰੀ ਤਰ੍ਹਾਂ ਇਮਦਾਦ ਕਰੂਗੀ। ਅਸੀਂ ਇਹੋ ਜਿਹੇ ਜਿਹੜੇ ਫਰਜ਼ੀ ਕਤਲ ਹੈ ਪੁਲਿਸ ਕਰ ਦਿੰਦੀ, ਅਸੀਂ ਉਹਨਾਂ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ। ਕੱਲ੍ਹ ਚੀਫ ਮਿਨਿਸਟਰ ਸਾਹਿਬ ਨੇ ਸਾਰੇ DGP ਦੀਆਂ ਮੀਟਿੰਗਾਂ ਕੀਤੀਆਂ,
ਉਹਦਾ ਵਿਸ਼ਾ ਸੀਗਾ ਕਿ ਡਿਸਿਪਲਿਨ ਰੱਖਣਾ ਸੀ। ਪੁਲਿਸ ਦੇ ਵਿੱਚ ਡਿਸਿਪਲਿਨ ਟੁੱਟ ਗਿਆ, ਜੇ ਪੁਲਿਸ ਦੇ ਵਿੱਚ ਡਿਸਿਪਲਿਨ ਟੁੱਟ ਜਾਏ ਇਹ ਤਾਂ ਬਹੁਤ ਗੰਭੀਰ ਗੱਲ ਹੈ। ਪਰ ਉਸ ਮੀਟਿੰਗ ਦੇ ਵਿੱਚ ਸਮੇਧ ਸੈਣੀ ਨਹੀਂ ਆਇਆ ਹੈਗਾ। ਫਿਰ ਮੇਰਾ ਮਤਲਬ ਚੀਫ ਮਿਨਿਸਟਰ ਸਾਹਿਬ ਕਾਹਦਾ ਡਿਸਿਪਲਿਨ ਰੱਖ ਰਹੇ ਹੈ ਜੇ ਸਮੇਧ ਸੈਣੀ ਉਹਨਾਂ ਦਾ ਜਰਨੈਲ ਉਸ ਮੀਟਿੰਗ ਦੇ ਵਿੱਚ ਆਇਆ ਨਹੀਂ। ਅਤੇ ਉਹਨੇ ਅੰਗੂਠਾ ਦਿਖਾਤਾ ਚੀਫ ਮਿਨਿਸਟਰ ਨੂੰ, ਕਰ ਲਿਆ ਮੇਰਾ ਕੁਛ। ਅਤੇ ਚੀਫ ਮਿਨਿਸਟਰ ਸਾਹਿਬ ਨੇ ਕਿਹਾ ਕਿ ਜਿਹੜਾ ਡੀ ਜੀ ਪੀ ਜਾਂ ਪੁਲਿਸ ਅਫਸਰ ਡਿਸਿਪਲਿਨ ਨੂੰ ਤੋੜੂਗਾ ਉਹਨੂੰ ਮੈਂ ਬਰਖਾਸਤ ਕਰੂੰਗਾ। ਅੱਜ ਗੇਂਦ ਚੀਫ ਮਿਨਿਸਟਰ ਦੀ ਕੋਰਟ ਦੇ ਵਿੱਚ ਹੈ, ਗਰਾਊਂਡ 'ਚ ਹੈ। ਹੁਣ ਦੇਖਦੇ ਹਾਂ ਸਮੇਧ ਸੈਣੀ ਦੇ ਬਾਰੇ ਕੀ ਐਕਸ਼ਨ ਲੈਂਦੇ ਹੈ ਅਤੇ ਸਤਿਕਾਰ ਕਰਦੇ ਹਾਂ। ਹਿੰਦੂ ਧਰਮ ਦੇ ਵਿੱਚ ਰਾਮ ਚੰਦਰ ਜੀ, ਹਨੂੰਮਾਨ ਜੀ, ਲਕਸ਼ਮਣ ਜੀ, ਸੀਤਾ ਜੀ ਇਹ ਬਣ ਕੇ ਡਰਾਮਾ ਕਰਦੇ ਹੈ ਅਤੇ ਇਹ ਕਰਦੇ ਹੈ, ਫਿਲਮ ਵੀ ਬਣਦੀ ਹੈ, ਸਾਰਾ ਕੁਛ ਹੈ। ਪਰ ਜਿਹੜਾ ਸਿੱਖ ਧਰਮ ਹੈ ਨਾ, ਗੁਰੂ ਨਾਨਕ ਸਾਹਿਬ ਕਹਿੰਦੇ ਨਾ ਸੀ ਹਿੰਦੂ ਨਾ ਮੁਸਲਮਾਨ, ਇਹ ਜਿਹੜਾ ਨਵਾਂ ਧਰਮ ਹੈ ਇਹ ਨਾ ਤਾਂ ਇਹ ਹਿੰਦੂਆਂ ਦੇ ਨਾਲ ਹੈਗਾ, ਨਾ ਇਹ ਮੁਸਲਮਾਨਾਂ ਦੇ ਨਾਲ ਹੈ, ਨਾ ਅਸੀਂ ਜਾਤ ਪਾਤ ਦੇ ਵਿੱਚ ਵਿਸ਼ਵਾਸ ਕਰਦੇ ਹਾਂ। ਜਿਹੜੇ ਰੰਗਰੇਟੇ ਸਿੱਖ ਹੈ ਉਹਨਾਂ ਨੂੰ ਬਰਾਬਰ ਸਮਝਦੇ ਹਾਂ। ਇਸੇ ਕਰਕੇ ਅਸੀਂ ਜਿਹੜਾ ਦਲਿਤਾਂ ਨੇ ਬੰਦ ਰੱਖਿਆ ਸੀ ਉਹਨੂੰ ਪੂਰੀ ਸਪੋਰਟ ਦਿੱਤੀ ਅਸੀਂ। ਅਤੇ ਇਹ ਜਿਹੜੀ ਫਿਲਮ ਹੈ ਇਹਦੇ 'ਚ ਗੁਰੂ ਸਾਹਿਬ ਨੂੰ ਦਿਖਾ ਰਹੇ ਹੈ, ਗੁਰੂ ਸਾਹਿਬ ਨੂੰ ਬੋਲਦਿਆਂ ਨੂੰ ਦਿਖਾ ਰਹੇ ਹੈ। ਇਹਦੇ ਵਿੱਚ ਸਾਨੂੰ ਇਹ ਪ੍ਰਤੀਤ ਹੁੰਦਾ ਕਿ ਜਿਵੇਂ ਮੈਂ ਪਹਿਲਾਂ ਕਹਿ ਚੁੱਕਿਆ ਕਿ ਸਿੱਖਾਂ ਦੇ ਮਗਰ ਕਿਉਂ ਪਏ ਹੋ, ਇੱਕ ਪਾਸੇ ਤਾਂ ਗੋਲੀ ਹੋਰ ਚਲਾਉਂਦਾ, ਚਿੱਤੜ ਸਿੱਖਾਂ ਦੇ ਕੁੱਟੇ ਜਾਂਦੇ ਹੈ, ਤਾਂ ਫਿਰ ਜਦੋਂ ਸਿੱਖ ਨਹੀਂ ਚਾਹੁੰਦੇ। ਪਰ ਦੂਸਰੀ ਗੱਲ ਹੈ ਕਿ ਜਿਹੜੇ ਸਾਬਕਾ ਅਕਾਲ ਤਖਤ ਦੇ ਜਥੇਦਾਰ ਹੈ ਗੁਰਬਚਨ ਸਿੰਘ ਅਤੇ ਐਸ ਜੀ ਪੀ ਸੀ, ਇਹਨਾਂ ਨੇ ਪਹਿਲਾਂ ਕਿਉਂ ਕਹਿਤਾ ਕਿ ਇਹ ਫਿਲਮ ਦਿਖਾਈ ਜਾਊਗੀ? ਬਾਅਦ ਦੇ ਵਿੱਚ ਜਦੋਂ ਸਿੱਖਾਂ ਨੂੰ ਪਤਾ ਲੱਗਿਆ ਕਿ ਇਹ ਤਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਦੀ ਬੇਅਦਬੀ ਦੀ ਹੈਗੀ ਹੈ, ਫਿਰ ਹੁਣ ਕਹਿੰਦੇ ਨਹੀਂ ਇਹ ਚੱਲੂਗੀ। ਜਦੋਂ ਸਰਬੱਤ ਖਾਲਸੇ ਨੇ ਇਹਨਾਂ ਨੂੰ ਖਤਮ ਕਰਤਾ ਅਤੇ ਗਵਰਨਮੈਂਟ ਆਫ ਇੰਡੀਆ ਐਸ ਜੀ ਪੀ ਸੀ ਦੀ ਪਾਰਲੀਮੈਂਟ ਦੀ ਮਿਆਦ ਖਤਮ ਹੋ ਚੁੱਕੀ ਹੈ, ਇਹਦੇ ਇਲੈਕਸ਼ਨ ਕਿਉਂ ਨਹੀਂ ਕਰਵਾਉਂਦੀ ਹੈਗੀ ਸਿੱਖਾਂ? ਜੇ ਦਿੱਲੀ ਦੀ ਪਾਰਲੀਮੈਂਟ ਜਿਹਦੇ ਵਿੱਚ 80% 95% ਹਿੰਦੂ ਮੈਂਬਰਸ ਆਫ ਪਾਰਲੀਮੈਂਟ ਹੈਗੇ ਹੈ, ਜੇ ਸੈਂਟਰ ਦੀ ਪਾਰਲੀਮੈਂਟ ਸਮੇਂ ਸਿਰ ਭੰਗ ਨਾ ਹੋਵੇ, ਸਮੇਂ ਸਿਰ ਇਲੈਕਸ਼ਨ ਨਾ ਹੋਣ, ਕਿ ਹਿੰਦੂ ਕੌਮ ਉਸ ਗੁਨਾਹ ਨੂੰ ਬਰਦਾਸ਼ਤ ਕਰੂਗੀ? ਕਦੇ ਨਹੀਂ ਕਰੂਗੀ। ਪਰ ਸਿੱਖਾਂ ਨੂੰ ਇਹੋ ਜਿਹਾ ਜ਼ੁਲਮ ਕਰ ਕਰਕੇ ਦਬਾ ਦਿੱਤਾ ਗਿਆ ਕਿ ਸਿੱਖ ਚੁੱਪ ਕਰਕੇ ਬੈਠੇ ਹੈ। ਹੁਣ ਦੂਸਰੀ ਗੱਲ ਮੈਂ ਕਰਨਾ ਚਾਹੁੰਦਾ ਤੁਹਾਡੇ ਨਾਲ, ਜਿਹੜੀ ਬਹੁਤ ਜ਼ਰੂਰੀ ਹੈ, ਕਿ ਹੁਣ ਜਿੰਨੇ ਵੀ ਸਿੱਖਾਂ ਦੇ ਨੌਜਵਾਨ ਬੱਚੇ ਹੈ, ਇਹ ਜਿਹੜੀ ਦਹਿਸ਼ਤਗਰਦੀ ਪੈ ਗਈ ਹੈ ਉਹ ਇਮਤਿਹਾਨ ਦਿੰਦੇ ਹੈ, ਕਿ ਉਹਨੂੰ ਕਹਿੰਦੇ ਆਈਲੈਟਸ, ਆਈਲੈਟਸ ਦਾ, ਅਤੇ ਸਾਰੇ ਨੌਜਵਾਨ ਭੱਜੇ ਜਾਂਦੇ ਆ ਬਾਹਰ। ਨੌਜਵਾਨਾਂ ਦੇ ਵਿੱਚ ਮਜ਼ਹਬ ਤਾਂ ਹੁੰਦਾ ਨਹੀਂ, ਪਰ ਮੈਂ ਪੁੱਛਦਾ ਕਿ ਹਿੰਦੂਆਂ ਦੇ ਵੀ ਬੱਚੇ ਹੈਗੇ ਹੈ, ਉਹ ਆਈਲੈਟਸ ਕਰਕੇ ਕਿਉਂ ਨਹੀਂ ਜਾਂਦੇ ਬਾਹਰ? ਕਿਉਂ ਕਰਕੇ ਹਿੰਦੂਆਂ ਨੂੰ ਪਤਾ ਹੈ ਸਾਡਾ ਮੁਲਕ ਹੈ, ਸਾਡੀ ਹਕੂਮਤ ਹੈ, ਸਾਨੂੰ ਕੋਈ ਡਰ ਨਹੀਂ, ਸਾਨੂੰ ਨੌਕਰੀਆਂ ਮਿਲਣਗੀਆਂ, ਸਾਡੀ ਸਾਰੀ ਹਕੂਮਤ ਹੈ, ਇਹ ਸਿੱਖ ਕਿਉਂ ਸਿਰਫ ਜਾ ਰਹੇ ਹੈ? ਇਹ ਸਾਰੀਆਂ ਚੀਜ਼ਾਂ ਹਿੰਦੂ ਭਰਾਵਾਂ ਨੂੰ ਵੀ ਸੋਚਣੀਆਂ ਚਾਹੀਦੀਆਂ ਸਾਰਿਆਂ ਨੂੰ, ਕਿ ਇਹ ਸਿੱਖ ਬੱਚੇ ਕਿਉਂ ਬਾਹਰ ਭੱਜੀ ਜਾਂਦੇ ਹੈ, ਅਤੇ ਹਿੰਦੂ ਉਹਨਾਂ ਦੇ ਨਾਲ ਦੇ ਲੱਗੇ ਹੋਏ ਬੱਚੇ ਉਹ ਤਾਂ ਨਹੀਂ ਇਹ ਆਈਲੈਟਸ ਕਰਕੇ ਨਾ ਬਾਹਰ ਭੱਜ ਰਹੇ ਹੈ? ਇਹ ਸਾਰੀ ਸਾਰੀ ਚੀਜ਼ ਹੈ, ਇਹ ਤਾਂ ਬਹੁਤ ਗੰਭੀਰ ਮਸਲਾ ਹੋ ਰਿਹਾ, ਅਤੇ ਇੰਡੀਆ ਨੂੰ ਇਹਦੇ ਵੱਲ ਝੁਕਣਾ ਪਊਗਾ, ਦੇਖਣਾ ਪਊਗਾ ਕਿ ਸਿੱਖ ਕਿਹੜੇ ਪਾਸੇ ਨੂੰ ਜਾ ਰਹੇ ਹੈ। ਹੁਣ ਮੋਦੀ ਸਾਹਿਬ ਜਾ ਰਹੇ ਹੈ ਸਵੀਡਨ ਅਤੇ ਇੰਗਲੈਂਡ ਦੇ ਵਿੱਚ, ਉੱਥੇ ਦੱਬ ਕੇ ਮਜ਼ਾਰੇ ਕਰਨਗੇ ਸਿੱਖ, ਤੁਸੀਂ ਦੇਖਿਓ ਫਿਰ ਮੋਦੀ ਸਾਹਿਬ ਦਾ ਕੀ ਹਾਲ ਹੋਊਗਾ, ਕਿ ਤੁਸੀਂ ਅੰਗਰੇਜ਼ ਕਹਿਣਗੇ ਤੁਸੀਂ ਸਿੱਖਾਂ ਦੇ ਨਾਲ ਕਿਉਂ ਇਹੋ ਜਿਹੇ ਕੰਮ ਕਰਦੇ ਹੋ ਜਿਹੜਾ ਇਹ ਤੁਹਾਡੀ ਇਹ ਓਪੋਜੀਸ਼ਨ ਕਰਦੇ। ਜੇ ਮੈਂ ਪ੍ਰਾਈਮ ਮਿਨਿਸਟਰ ਹੋਵਾਂ, ਮੇਰੇ ਖਿਲਾਫ਼ ਮੁਸਲਮਾਨ ਬਾਹਰ ਜਾ ਕੇ ਜਾਂ ਹਿੰਦੂ ਇਹ ਇਸ ਤਰ੍ਹਾਂ ਮਜ਼ਾਰੇ ਕਰਨ, ਮੈਂ ਤਾਂ ਸ਼ਰਮ ਨਾਲ ਮਰ ਜੂੰਗਾ। ਕੀ ਗੱਲ ਹੋਈ ਹੈ ਜੀ ਸਾਹਿਬ ਨਾਲ ਇਹਦੇ? ਅਸੀਂ ਜੀ ਸਾਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਇੱਥੇ ਜਸਕਰਨ ਸਿੰਘ ਦੇ ਘਰ ਆਏ ਹੈ। ਆਹ ਉਹਨਾਂ ਦੀ ਮਾਤਾ ਹੈਗੀ ਹੈ ਅਤੇ ਆਹ ਉਹਨਾਂ ਦਾ ਚਾਚਾ ਹੈ ਜਿਨ੍ਹਾਂ ਨੇ ਜਸਕਰਨ ਸਿੰਘ ਨੂੰ ਪਾਲਿਆ। ਅਤੇ ਤੁਸੀਂ ਫੋਟੋ ਖਿੱਚੀ ਹੈ, ਦੇਖੋ ਬਹੁਤ ਜ਼ਿਆਦਾ ਬਰਨਸ ਹੈਗੇ ਹੈ। ਅਜੇ ਤੱਕ ਸਰਕਾਰ ਨੇ ਇਸ ਵੱਲ ਨਿਗਾਹ ਨਹੀਂ ਦਿੱਤੀ। ਮੈਂ ਹੁਣੇ ਤੁਹਾਡੇ ਡੀ ਸੀ ਬਠਿੰਡੇ ਦੇ ਨਾਲ ਗੱਲ ਕੀਤੀ ਹੈ,
उन्होंने कहा कि सत जिहड़े शहीद हो गए सी बच्चे छोटे उन्होंने चो दो ने उन्हूं मैं नौकरियां देती हैं, पर तुसी मैनूं दस्सिया कि अजे कच्ची है वह पक्कियां होनी चाहिए। मैं डीसी नूं कहा कि इन्हां नूं जसकरन सिंह नूं हुणे चंगे हॉस्पिटल दे विच एडमिट कराओ, इन्हां दा इलाज कराओ, इन्हां दी इमदाद भी करो, इन्हां नूं नौकरियां भी दिओ। तो डीसी ने यह भी मैनूं विश्वास दिता कि जिहड़े पंज परिवारां नूं असी अजे तक नौकरी नहीं दे सके उन्हां नूं भी जल्दी दे दांगे। सो प्रेस तां मैं बहुत ऋणी है, एसडीएम साहब आउणगे ते इन्हां नूं हॉस्पिटल दे विच लैके जाणगे। सारे पिंड दा, मौर दा, जथेदारां दा, तुहाडा सारयां दा प्रेस दा बहुत ऋणी है। ये दुखी परिवार है, अजे तक कोई इन्हां दे कोले पहुंचिया नहीं, पर जिहड़ा एमएलए आम आदमी पार्टी का उन्हें थोड़ा बहुत इन्हां दे लई कीता है, तो मैं उन्हूं भी रिक्वेस्ट करदा कि असैंबली दे विच ते चीफ मिनिस्टर दे कोले ये सारा केस पहुँचाए। मैं जी इतने लगभग साल हो चुका जी मैं जख्मी हुए न, विधानसभा के इलैक्शन दौरान बंब ब्लास्ट होया जी, जस्सी की मीटिंग सी जी इतने कांग्रेस की, तो मैं बतौर उत्थे वर्कर उत्थे गए सी जी, असी मंडी च मौड़ मंडी च, तो उत्थे जो ब्लास्ट होया तो मैं पूरी तरह मेरा शरीर उत्थे 60% तो उत्ते जल गया सीगा, तो डैमेज हो गया जी सारा शरीर ही। तो उस तो बाद साड़ी सरकार ने, कोई कांग्रेस सरकार ने साड़ी कोई गल नहीं सुनी जी, असी सारे असी मिल भी चुके हैं जी, साढ़े होर राजनीतिक पार्टियां साड़ी मदद कर रही हैं, होर समाज सेवी बंदे भी साडा हाल चाल पुछण आए हैं, पर अज तक कांग्रेस का कोई भी नुमाइंदा ना तो साडा कोई पता लैन आया जी, तो ना ही साड़ी कोई खबर सर ली है जी, तो सर ਲਈ ਹੈ ਜੀ, ਅਤੇ ਨਾ ਹੀ ਸਾਡਾ ਕੋਈ ਇਲਾਜ ਪੂਰਾ ਉਹਨਾਂ ਨੇ ਕਰਾਇਆ, ਅਤੇ ਮੈਂ ਹੀ ਇਕੱਲਾ ਘਰ 'ਚ ਕੰਮ ਕਰਨ ਵਾਲਾ ਸੀਗਾ ਜੀ, ਅਤੇ ਮੈਂ ਹੀ ਅੱਜ ਟੱਬਰ ਨੂੰ ਪਾਲ ਰਿਹਾ ਸੀਗਾ ਜੀ, ਅਤੇ ਹੁਣ ਲਗਭਗ 1.25 ਸਾਲ ਹੋ ਚੁੱਕਿਆ ਮੈਂ ਹੀ ਮੰਜੇ 'ਤੇ ਪਿਆ ਜੀ, ਅਤੇ ਹੁਣ ਅੱਜ ਮੈਨੂੰ ਸਿਮਰਜੀਤ ਸਿੰਘ ਮਾਨ ਸਾਹਿਬ ਵੀ ਮਿਲਣ ਆਏ ਸੀਗੇ ਜੀ, ਉਹਨਾਂ ਨੇ ਮੈਨੂੰ ਪੂਰਾ ਭਰੋਸਾ ਦਵਾਇਆ ਕਿ ਅਸੀਂ ਤੇਰਾ ਵੀ ਕਹਿ ਕਹਾ ਕੇ ਇਲਾਜ ਵੀ ਕਰਾਵਾਂਗੇ, ਅਤੇ ਤੈਨੂੰ ਹੋਰ ਰੋਟੀ ਦੇ ਜੋਗਾ ਵੀ ਨੌਕਰੀ ਦਵਾਵਾਂਗੇ ਕੋਈ ਨਾ ਕੋਈ ਅਸੀਂ ਹੱਲ ਕਰਾਂਗੇ। ਅੱਜ ਮੈਨੂੰ ਬਹੁਤ ਭਰੋਸਾ ਦਵਾ ਕੇ ਗਏ ਜੀ, ਮਾਨ ਸਾਹਿਬ ਆਏ ਸੀਗੇ, ਅਤੇ ਮੈਂ ਕਾਂਗਰਸ ਦਾ ਵਰਕਰ ਹੋਣ ਕਾਰਨ ਮੈਨੂੰ ਕਾਂਗਰਸ ਨੇ ਇੱਕ ਵੀ ਨਹੀਂ ਮੇਰੀ ਗੱਲ ਸੁਣੀ ਜੀ, ਅਤੇ ਇਹ ਉਹਨਾਂ ਦੀ ਕੋਈ ਖਾਸ ਸਰਕਾਰ ਨੂੰ ਮੈਂ ਚੰਗਾ ਨਹੀਂ ਸਮਝਦਾ ਜੀ, ਕਿਉਂਕਿ ਜਦੋਂ ਅਸੀਂ ਖੁਦ ਆਪ ਕਾਂਗਰਸ ਨਾਲ ਖੜ੍ਹਦੇ ਸੀਗੇ ਅਤੇ ਅੱਜ ਸਰਕਾਰ ਨੇ ਸਾਡੀ ਕੋਈ ਵੀ ਬਾਤ ਨਹੀਂ ਪੁੱਛੀ, ਇਹ ਕਾਂਗਰਸ ਸਰਕਾਰ ਲਈ ਚੰਗਾ ਨਹੀਂ ਹੋਣਾ। ਜਿਹੜੇ ਅੱਜ ਮੌੜ ਕਾਂਡ ਦੇ ਪੀੜਤ ਪਰਿਵਾਰ ਸੀਗੇ ਉਹਨਾਂ ਨੂੰ ਮਾਨ ਸਾਹਿਬ ਨੇ ਅੱਜ ਮੁਲਾਕਾਤ ਵੀ ਕੀਤੀ ਹੈ, ਜਿਨ੍ਹਾਂ ਦੇ ਬੱਚੇ ਸ਼ਹੀਦ ਹੋ ਗਏ ਉਹਨਾਂ ਪਰਿਵਾਰਾਂ ਨੂੰ ਵੀ ਮਾਨ ਸਾਹਿਬ ਮਿਲੇ ਹੈ। ਇਹ ਕੇਸ ਆ ਜਿਹੜਾ ਇਹਨਾਂ ਦਾ ਵੀ ਹੁਣ ਮਾਨ ਸਾਹਿਬ ਨੇ ਇੱਕ ਵਿਸ਼ਵਾਸ ਦਵਾਇਆ ਵੀ ਅਸੀਂ ਦਬੜ ਨਹੀਂ ਦੇਵਾਂਗੇ, ਜਿਹੜਾ ਇਹਨਾਂ ਦਾ ਕ੍ਰਿਮੀਨਲ ਕੇਸ ਆ ਉਹ ਦਬੂ ਆ ਨਹੀਂ, ਅਤੇ ਜਦੋਂ ਵੀ ਕੋਈ ਲੋੜ ਪਈ ਸਾਰਿਆਂ ਨੂੰ ਅਸੀਂ ਮੋਬਾਈਲ ਨੰਬਰ ਵੀ ਦਿੱਤੇ ਹੈ, ਅਸੀਂ ਹਾਜ਼ਰ ਹਾਂ। ਠੀਕ ਹੈ ਜੀ, ਜੋ ਨੌਕਰੀਆਂ ਦਵਾਉਣ 'ਚ ਜਾਂ ਹੋਰ ਮਦਦ ਨਾ, ਹਾਂ ਉਹ ਨੌਕਰੀਆਂ ਦਵਾਉਣ ਦੇ ਵਿੱਚ ਮਾਨ ਸਾਹਿਬ ਨੂੰ ਜੇ ਕੋਈ ਨਾ ਡੀ ਸੀ ਨੇ ਉਹ ਕੀਤੀ ਤਾਂ ਦੁਬਾਰੇ ਫਿਰ ਅਸੀਂ ਉਹ ਕਰਾਂਗੇ। ਠੀਕ ਹੈ।